ਸੁਰਿੰਦਰ ਕੌਰ ਸੈਣੀ ਦਾ ਨੋਵਲ ਡਾਰੋਂ ਵਿਛੜੀ ਕੂੰਜ ਦਾ ਦੂਸਰਾ ਕਾਠ ਅਗਲੇ ਦਿਨ ਸਵੇਰੇ ਜਲਦੀ ਜਲਦੀ ਘਰ ਦੇ ਸਾਰੇ ਕੰਮ ਮੁਕਾ ਕੇ ਨਿਮੋ ਨੂੰ ਵੇਖਣ ਹਸਪਤਾਲ ਚਲੀ ਗਈ ਸੀ ਦਿਲ ਚ ਸੋਚ ਰਹੀ ਸੀ ਕਾਸ਼ ਨਿਮੋ ਨੂੰ ਹੋਸ਼ ਆ ਗਿਆ ਹੋਵੇ ਉਹ ਗੱਲਾਂ ਕਰਦੀ ਹੋਏ ਪਰ ਉੱਥੇ ਜਾ ਕੇ ਨਿਮੋ ਨੂੰ ਵੇਖਿਆ ਤਾਂ ਉਸੇ ਤਰ੍ਹਾਂ ਬੇਸੁਰਤ ਪਈ ਸੀ ਨਰਸਾਂ ਨੇ ਉਹਦੇ ਕੱਪੜੇ ਬਦਲ ਦਿੱਤੇ ਸੀ ਮੂੰਹ ਸਿਰ ਸਵਾਰ ਦਿੱਤਾ ਸੀ ਅਜੋ ਬਹੁਤ ਸੋਹਣੀ ਲੱਗ ਰਹੀ ਸੀ ਚਿਹਰਾ ਵੀ ਨਿਖਰਿਆ ਨਿਖਰਿਆ ਸੀ ਬਹੁਤ ਪਿਆਰੀ ਲੱਗ ਰਹੀ ਸੀ ਅਜੀ ਉਹ ਜਵਾਨ ਪਈ ਸੀ ਪਤਾ ਨਹੀਂ ਉਹ ਜਾਣ ਬੁੱਝ ਕੇ ਆਪਣੇ ਆਪ ਨੂੰ ਇਸ ਹਾਲ 'ਚ ਰੱਖ ਰਹੀ ਸੀ পাগল ਬਣ ਕੇ ਜਿਵੇਂ ਕਿ ਚਿਹਰੇ ਤੇ ਕੋਈ ਕਾਲਖ ਮਲਦੀ ਸੀ ਤਾਂ ਕੋਈ ਲੁੱਚਾ ਲਫੰਗਾ ਉਹਨੂੰ ਤੰਗ ਨਾ ਕਰੇ ਸੱਚਮੁੱਚ ਉਹ ਬਹੁਤ ਸੁੰਦਰ ਸੀ ਮੈਂ ਦਿਲ ਚਰਦਾਸ ਕਰ ਰਹੀ ਸੀ ਕਿ ਰੱਬ ਜਲਦੀ ਜਲਦੀ ਉਹਨੂੰ ਠੀਕ ਕਰ ਦੇਵੇ ਮੈਂ ਨਰਸਾਂ ਨਾਲ ਵੀ ਗੱਲ ਕੀਤੀ ਸੀ ਡਾਕਟਰ ਸਾਹਿਬ ਨੂੰ ਵੀ ਮਿਲੀ ਸੀ ਕੁਝ ਸਮਾਨ ਵੀ ਲੈ ਆਈ ਸੀ ਨਰਸਾਂ ਨੂੰ ਕਿਹਾ ਸੀ ਉਹਦੀ ਚੰਗੀ ਤਰ੍ਹਾਂ ਦੇਖਭਾਲ ਕਰਨੀ ਹੈ ਪੈਸਿਆਂ ਦੀ ਪਰਵਾਹ ਨਾ ਕਰਨ ਇਹ ਮੇਰੀ ਭੈਣ ਹੈ ਰੱਬ ਖੈਰ ਕਰੇ ਇਸ ਵਿਚਾਰੀ ਦਾ ਕੌਣ ਹੈ ਦੁਨੀਆ ਚ ਇਹਦੇ ਦੁੱਖ ਵਿੱਚ ਵੀ ਭਿਆਲੀ ਹੋ ਕੇ ਮੈਂ ਆਪਣੇ ਆਪ ਨੂੰ ਭਾਗਾ ਵਾਲੀ ਸਮਝਦੀ ਹਾਂ ਪਤਾ ਨਹੀਂ ਕਿਹੜੇ ਕਿਹੜੇ ਦੁੱਖ ਸੀਨੇ ਚ ਕੋਈ ਫਿਰਦੀ ਹੈ ਜਿਉਂਣ ਜੋਗੀ ਨਾਲ ਇਨਸਾਨੀਅਤ ਦਾ ਰਿਸ਼ਤਾ ਨਿਭਾ ਰਹੀ ਸੀ ਇਹ ਰਿਸ਼ਤਾ ਕੋਈ ਖਾਸ ਰੋਹਾਨੀ ਤਾਲੁਕ ਰੱਖਦਾ ਸੀ ਮੱਲੋ ਮੱਲੀ ਮੈਂ ਉਸ 'ਚ ਖਿੱਚੀ ਜਾ ਰਹੀ ਸੀ ਮੈਂ ਪਿਆਰ ਨਾਲ ਉਹਦੇ ਸਿਰ ਤੇ ਹੱਥ ਫੇਰਿਆ ਤੇ ਕਿਹਾ ਭੈਣੇ ਘਬराई ਨਾ ਮੈਂ ਤੇਰੇ ਨਾਲ ਹਾਂ ਤੂੰ ਇਕੱਲੀ ਨਹੀਂ ਹੈ ਮੇਰੀ ਜ਼ਿੰਦਗੀ ਚ ਨਵੀਂ ਹਲਚਲ ਜੀ ਮਚ ਗਈ ਸੀ ਫਟਾਫਟ ਦਿੰਦੇ ਸਾਰੇ ਕੰਮ ਮੁਕਾ ਲੈਂਦੀ ਸਾਂ ਸੱਸ ਸਹੁਰੇ ਦੀ ਦੇਖਭਾਲ ਵੀ ਕਰਦੀ ਸਾਂ ਤੇ ਰਾਤ ਨੂੰ ਨਿੰਮੋ ਦੀ ਕਾਪੀ ਖੋਲ ਕੇ ਬਹਿ ਜਾਂਦੀ ਸਾਂ ਅੱਜ ਜਲਦੀ ਬਹਿ ਗਈ ਸਾਂ ਸੈਰ ਤੇ ਜਾਣ ਨੂੰ ਵੀ ਹੁਣ ਦਿਲ ਨਹੀਂ ਕਰਦਾ ਸੀ ਨਿੰਮੋ ਦੀ ਕਾਪੀ ਅੱਗੇ ਪੜਦੀ ਆ ਮੇਰਾ ਸਰਤਾਜ ਬਹੁਤ ਅਮੀਰ ਘਰ ਦਾ ਪੁੱਤਰ ਸੀ ਮੈਂ ਉਹਦੇ ਮੁਕਾਬਲੇ ਚ ਕੁਝ ਨਹੀਂ ਸੀ ਪਿੰਡ ਦੀ ਰਹਿਣ ਵਾਲੀ ਸਿੱਧੀ ਸਾਦੀ ਜੀ ਕੁੜੀ ਸਾਂ ਅਸੀਂ ਚਾਰ ਭੈਣਾਂ ਹਾਂ ਮੈਂ ਸਭ ਤੋਂ ਛੋਟੀ ਪੁੱਤਰਾ ਪੁੱਤਰ ਦਾ ਰਾਹ ਵੇਖਦੇ ਵੇਖਦੇ ਮੈਂ ਚੌਥੀ ਜੰਮ ਪਈ ਸੀ ਸਾਰਿਆਂ ਨੂੰ ਮੇਰੇ ਆਉਣ ਤੇ ਅਫਸੋਸ ਹੋਇਆ ਸੀ ਖੁਸ਼ੀਆਂ ਨੂੰ ਉਡੀਕਦੇ ਉਡੀਕਦੇ ਘਰ 'ਚ ਗਮੀਆਂ ਆ ਗਈਆਂ ਸਨ ਸਭ ਦੇ ਦਿਲਾਂ 'ਚ ਕੁੜੱਤਣ ਭਰ ਗਈ ਸੀ ਇਸੇ ਕਰਕੇ ਮੇਰੀ ਭੂਆ ਨੇ ਮੇਰਾ ਨਾਮ ਵੀ ਨਿੰਮੋ ਰੱਖ ਦਿੱਤਾ ਸੀ ਮਤਲਬ ਨਿੰਮ ਵਰਗੀ ਕੋੜੀ ਲੱਡੂਆਂ ਦੇ ਇੰਤਜ਼ਾਰ 'ਚ ਨਿੰਮ ਦਾ ਸਵਾਦ ਚੱਖ ਬੈਠੇ ਸੀ ਘਰ 'ਚ ਮਾਤਮ ਛਾ ਗਿਆ ਸੀ ਮੇਰੀ ਮਾਂ ਮੈਨੂੰ ਬਹੁਤ ਪਿਆਰ ਕਰਦੀ ਸੀ ਰੱਬ ਨੇ ਮੈਨੂੰ ਬਹੁਤ ਸੋਹਣਾ ਰੰਗ ਰੂਪ ਦਿੱਤਾ ਸੀ। ਮੇਰੀਆਂ ਵੱਡੀਆਂ ਭੈਣਾਂ ਵੀ ਮੈਨੂੰ ਕੁੱਛੜ ਚੁੱਕੀ ਫਿਰਦੀਆਂ ਸੀ। ਸੋਹਣੀ ਹੋਣ ਕਰਕੇ ਮੈਨੂੰ ਹਰ ਕੋਈ ਪਿਆਰ ਕਰਦਾ ਸੀ। ਤੇ ਜਦੋਂ ਮੈਂ ਤੀਜੀ ਜਮਾਤ ਚ ਪੜਦੀ ਸੀ ਤੇ ਮੇਰੀ ਮਾਂ ਨਿੱਕੀ ਜੀ ਬਿਮਾਰੀ ਦਾ ਬਹਾਨਾ ਲਾ ਕੇ ਮਰ ਗਈ ਸੀ। ਮੈਂ ਅਜੇ ਗੁੱਡੀਆਂ ਪਟੋਲੀ ਖੇਡਦੀ ਸੀ। ਵੇੜੇ 'ਚ ਮਾਂ ਦੀ ਲਾਸ਼ ਪਈ ਸੀ। ਉਹਦੇ ਆਲੇ-ਦੁਆਲੇ ਮੇਰੀਆਂ ਭੈਣਾਂ ਤੇ ਹੋਰ ਪਿੰਡ ਦੀਆਂ ਔਰਤਾਂ ਕੀਰਨੀ ਪਾ ਰਹੀਆਂ ਸਨ ਤੇ ਮੈਨੂੰ ਕੋਈ ਸਮਝ ਨਹੀਂ ਸੀ ਆ ਰਹੀ। ਕਿ ਮੇਰੀ ਮਾਂ ਮਰ ਗਈ ਐ ਤੇ ਮੈਂ ਧੌੜੀ ਧੌੜੀ ਮਾਂ ਕੋਲ ਜਾਂਦੀ ਆ ਉਹਦਾ ਮੂੰਹ ਫੜ ਕੇ ਕਹਿੰਦੀ ਆ ਮਾਂ ਤੂੰ ਲੰਮੀ ਕਿਉਂ ਪਈ ਐ ਉੱਠ ਮੈਨੂੰ ਰੋਟੀ ਪਾ ਕੇ ਦੇ ਮੈਨੂੰ ਭੁੱਖ ਲੱਗੀ ਐ ਮੈਂ ਮਾਂ ਨੂੰ ਬਹੁਤ ਹਲਾਇਆ ਪਰ ਉਹ ਉਹ ਨਾ ਹਿੱਲੀ ਫਿਰ ਜਨਾਨੀਆਂ ਨੇ ਮੈਨੂੰ ਫੜ ਕੇ ਪਿੱਛੇ ਕਰ ਦਿੱਤਾ ਤੇ ਕਹਿੰਦੀਆਂ ਧੀਏ ਅੱਜ ਆਖਰੀ ਵਾਰ ਆਪਣੀ ਮਾਂ ਦਾ ਮੂੰਹ ਵੇਖ ਲੈ ਤੈਨੂੰ ਇਹ ਛੱਡ ਕੇ ਚਲੀ ਗਈ ਐ ਮੈਂ ਮਾਂ ਦੇ ਗੱਲ ਨਾਲ ਲਾ ਕੇ ਬਿਟੀ ਰੋਂਦੀ ਰਹੀ ਅੱਜ ਵੀ ਜਦੋਂ ਉਹ ਮਨਹੂਸ ਦਿਨ ਯਾਦ ਕਰਦੀ ਆ ਤਾਂ ਕੰਬ ਜਾਂਦੀ ਆ ਉਸ ਦਿਨ ਮੇਰੀ ਜ਼ਿੰਦਗੀ ਚ ਹਨੇਰ ਹੋ ਗਿਆ ਸੀ ਮੇਰਾ ਸਭ ਕੁਝ ਬਦਲ ਗਿਆ ਸੀ ਜਿਸ ਦਿਨ ਮੇਰੀ ਮਾਂ ਦਾ ਪੋਖ ਸੀ ਉਸ ਦਿਨ ਮੇਰੇ ਮਾਮਾ ਤੇ ਮਾਮੀ ਮੈਨੂੰ ਆਪਣੇ ਨਾਲ ਲੈ ਗਏ ਸੀ ਮੇਰੇ ਲਾਡ ਪਿਆਰ ਦੇ ਦਿਨ ਮੁੱਕ ਗਏ ਸੀ ਇਸ ਨਿੱਕੀ ਜੀ ਜਾਨ ਨੂੰ ਕਮਲ ਪੈ ਗਿਆ ਸੀ ਮਾਂ ਮੈਂ ਤਰ ਰਾਤਾਂ ਨੂੰ ਮਾਂ ਨੂੰ ਯਾਦ ਕਰਕੇ ਰੋਂਦੀ ਸਾਂ ਇੱਥੇ ਮਾਂ ਵਰਗਾ ਕੋਈ ਵੀ ਨਜ਼ਰ ਨਹੀਂ ਸੀ ਆਉਂਦਾ ਨਿੱਕੇ ਨਿੱਕੇ ਹੱਥ ਹੁਣ ਮਾਮੀ ਘਰ ਭਾਂਡੇ ਵਾਂਝਦੇ ਸੀ ਮਾਮੀ ਦੇ ਵੀ ਦੋ ਬੱਚੇ ਸੀ ਜੋ ਵੱਡੀਆਂ ਜਮਾਤਾਂ ਚ ਪੜਦੇ ਸੀ ਜੋਤੀ ਭੈਣ ਮੈਨੂੰ ਬੜਾ ਪਿਆਰ ਕਰਦੀ ਸੀ ਮਾਮਾ ਮਮੀ ਦੋਨੋਂ ਨੌਕਰੀ ਕਰਦੇ ਸੀ ਤੇ ਮਮੀ ਨੇ ਮੈਨੂੰ ਆਪਣੇ ਸਕੂਲ 'ਚ ਹੀ ਦਾਖਲ ਕਰਾ ਦਿੱਤਾ ਸੀ ਘਰ ਦੇ ਨਿੱਕੇ ਨਿੱਕੇ ਕੰਮ ਮੈਂ ਦੌੜ ਦੌੜ ਕੇ ਕਰਦੀ ਸੀ ਜੋਤੀ ਭੈਣ ਮੇਰੇ ਕੱਪੜੇ ਬਦਲ ਦਿੰਦੀ ਸੀ ਮੇਰੀਆਂ ਗੁੱਤਾਂ ਵੀ ਕਰ ਦਿੰਦੀ ਸੀ ਜੋਤੀ ਭੈਣ ਪਿਆਰ ਪਿਆਰ 'ਚ ਮੇਰੇ ਕੋਲੋਂ ਹੋਰ ਕੰਮ ਵੀ ਕਰਵਾ ਲੈਂਦੀ ਸੀ ਮਮੀ ਰਸੋਈ 'ਚ ਮੈਨੂੰ ਆਵਾਜ਼ਾਂ ਮਾਰਦੀ ਰਹਿੰਦੀ ਸੀ ਕਿ ਸੇਰਮੋਨੀਆ ਇੱਧਰ ਆ ਮੇਰੇ ਨਾਲ ਕੰਮ ਕਰਾ ਤੇ ਮੈਂ ਸਾਰਿਆਂ ਦੇ ਕੰਮ ਭੱਜ ਭੱਜ ਕੇ ਕਰਦੀ ਸੀ ਮੈਨੂੰ ਡਰ ਜਿਆ ਵੀ ਲੱਗਦਾ ਰਹਿੰਦਾ ਵੀ ਕਿਤੇ ਕੋਈ ਕੰਮ ਗਲਤ ਨਾ ਹੋ ਜਾਏ ਤੇ ਉਹਡੇ ਸਾਰੇ ਵੇੜੇ 'ਚ ਜਦੋਂ ਬੋਕਰ ਮਾਰਦੀ ਸੀ ਮੇਰੇ ਹੱਥ ਦੁਖਣ ਲੱਗ ਜਾਂਦੇ ਸੀ ਫਿਰ ਮਾਂ ਦੀ ਯਾਦ ਵੀ ਆਉਂਦੀ ਸੀ ਹਮੇਸ਼ਾ ਦੱਬੀ-ਦੱਬੀ ਰਹਿੰਦੀ ਸੀ ਕਦੀ ਹੱਸਦੀ ਨਹੀਂ ਸੀ ਬਾਪੂ ਵੀ ਕਦੇ-ਕਦੇ ਮਿਲਣਾ ਆ ਜਾਂਦਾ ਸੀ ਪਰ ਮੈਨੂੰ ਹੁਣ ਉਸ ਨਾਲ ਮੋਹ ਨਹੀਂ ਸੀ ਰਿਹਾ ਜਦੋਂ ਛੁੱਟੀਆਂ ਹੁੰਦੀਆਂ ਸੀ ਤਾਂ ਮੈਂ ਆਪਣੇ ਘਰ ਭੈਣਾਕੂਲ ਚਲੀ ਜਾਂਦੀ ਸੀ ਉੱਥੇ ਜਾ ਕੇ ਮਾਂ ਨੂੰ ਲੱਭਦੀ ਰਹਿੰਦੀ ਸੀ ਮਾਂ ਦਾ ਚਿਹਰਾ ਭੁੱਲਿਆ ਨਹੀਂ ਸੀ ਸਾਰੇ ਘਰ ਚੰਦਰਬਾਰ ਨਿਗਾਹ ਮਾਰਦੀ ਕਿ ਤੋਂ ਮਾਂ ਦੀ ਆਵਾਜ਼ ਆਏਗੀ ਮੈਨੂੰ ਬੁਲਾਏਗੀ ਗਲਵੱਕੜੀ ਚ ਲੈ ਕੇ ਪਿਆਰ ਕਰੇਗੀ ਮੇਰਾ ਮੂੰਹ ਚੁੰਮੇਗੀ ਮੈਂ ਵੀ ਫੇਰ ਉਹਦੇ ਗਲ ਨਾਲ ਚਿੰਬੜ ਜਾਵਾਂਗੀ ਉਹਨੂੰ ਕਹਾਂਗੀ ਮਾਂ ਮੈਂ ਫੁੱਲਾਂ ਵਾਲੀ ਫਰਾਗ ਪਾਣੀ ਹੈ ਮੈਨੂੰ ਚੂੜੀਆਂ ਚਾਹੀਦੀਆਂ ਪਰ ਮੇਰੀਆਂ ਸਾਰੀਆਂ ਰੀਝਾਂ ਤਾਂ ਮਾਂ ਆਪਣੇ ਨਾਲ ਲੈ ਗਈ ਸੀ ਹੁਣ ਨਾ ਹੱਸਦੀ ਸੀ ਨਾ ਰੋਂਦੀ ਸੀ ਹੌਲੀ-ਹੌਲੀ ਮੈਂ 10ਵੀਂ ਪਾਸ ਕਰ ਲਈ ਪੜਨ ਚ ਮੈਂ ਬਹੁਤ ਹੁਸ਼ਿਆਰ ਸੀ 10ਵੀਂ ਚ ਫਰਸਟ ਡਿਵੀਜ਼ਨ ਆਈ ਸੀ ਮੰਮੀ ਨੇ ਪਹਿਲੀ ਵਾਰ ਮੈਨੂੰ ਗਲ ਬੱਕੜੀ ਚ ਲੈ ਕੇ ਪਿਆਰ ਕੀਤਾ ਸੀ ਅੱਗੋਂ ਹੁਣ ਮੈਨੂੰ ਕਾਲਜ ਚ ਦਾਖਲ ਕਰਾ ਦਿੱਤਾ ਸੀ ਇੱਥੇ ਮੇਰੀ ਪੱਕੀ ਸਹੇਲੀ ਬੀਰੋ ਬਣ ਗਈ ਸੀ ਉਹ ਵੀ ਪੜ੍ਹਾਈ ਚ ਬਹੁਤ ਹੁਸ਼ਿਆਰ ਸੀ ਉਸ ਨਾਲ ਹੁਣ ਮੈਂ ਆਪਣੇ ਦਿਲ ਦੀਆਂ ਗੱਲਾਂ ਫੋਲ ਲੈਂਦੀ ਸਾਂ ਬੀਰੋ ਨੂੰ ਮੇਰੇ ਤੇ ਬੜਾ ਤਰਸ ਆਉਂਦਾ ਸੀ ਮੇਰੇ ਹੱਥਾਂ ਤੇ ਸਵਾਰ ਨਾਲ ਭਾਂਡੇ ਮਾਂਜਣ ਕਰਕੇ ਲਕੀਰਾਂ ਕਾਲੀਆਂ ਹੋ ਗਈਆਂ ਸੀ ਬੀਰੋ ਮੇਰੇ ਹੱਥ ਚੁੰਮ ਲੈਂਦੀ ਕਹਿ ਦਿੰਦੀ ਨਿੰਮੂ ਪਹਿਣ ਤੂੰ ਸਵਾਰਨਲ ਭਾਂਡੇ ਨੂੰ ਮਨਜਿਆ ਕਰ ਵੇਖ ਫੁੱਲਾਰਗੇ ਹੱਥ ਤੇਰੇ ਕਿਵੇਂ ਕਾਲੇ ਪੱਥਰ ਵਰਗੇ ਹੋ ਗਏ ਆ ਰੱਬ ਨੇ ਤੈਨੂੰ ਇੰਨਾ ਸੋਹਣਾ ਰੰਗ ਰੂਪ ਦਿੱਤਾ ਏ ਤੂੰ ਆਪਣਾ ਖਿਆਲ ਰੱਖਿਆ ਕਰ ਵੇਖ ਤੇਰੇ ਪੈਰਾਂ 'ਚ ਵੀ ਵੱਡੀਆਂ ਵੱਡੀਆਂ ਬਿਆਈਆਂ ਹੋਈਆਂ ਨੇ ਤੂੰ ਇਹਨਾਂ ਨੂੰ ਵੀ ਸਾਫ਼ ਕਰ ਲਿਆ ਕਰ ਤੇਰੇ ਹੱਥਾਂ 'ਚ ਗੋਹੀ ਦੀ ਬੋ ਵੀ ਆਉਂਦੀ ਰਹਿੰਦੀ ਏ ਤੂੰ ਕਿਉਂ ਆਪਾ ਮਾਰਿਆ ਹੋਇਆ ਕੋ ਮੈਨੂੰ ਪਿਆਰ ਕਰਦੀ ਮੈਨੂੰ ਖੁਸ਼ ਵੇਖਣਾ ਚਾਹੁੰਦੀ ਸੀ ਮੈਂ ਵੀ ਹਾਸੇ 'ਚ ਉਹਨੂੰ ਕਹਿ ਦਿੰਦੀ ਸੀ ਵੀਰੋ ਭੈਣ ਕੰਮ ਕਰਨ ਚ ਕੀ ਬੁਰਾਈ ਐ ਮੇਰੀ ਮੰਮੀ ਖੁਸ਼ ਹੋ ਜਾਂਦੀ ਐ ਨਾਲੇ ਮੈਂ ਵਿਹਲੀ ਰਹਿ ਕੇ ਕੀ ਕਰਾਂਗੀ ਪੜ੍ਹਾਈ ਤਾਂ ਮੈਂ ਰਾਤ ਨੂੰ ਬਿਠੇਰੀ ਕਰ ਲੈਣੀ ਐ ਵੀਰੋਂ ਨੂੰ ਤਾਂ ਬੜੀ ਆਸਾਨੀ ਨਾਲ ਇਹ ਸਭ ਕਹਿ ਦਿੰਦੀ ਸਾਂ ਪਰ ਅੰਦਰੋਂ ਮੇਰਾ ਦਿਲ ਰੋਂਦਾ ਸੀ ਜਦੋਂ ਮੈਂ ਜੋਤੀ ਭੈਣ ਵੱਲ ਵੇਖਦੀ ਸਾਂ ਤਾਂ ਮੇਰਾ ਵੀ ਜੀ ਕਰਦਾ ਸੀ ਮੇਜ਼ ਕੁਰਸੀ ਤੇ ਬੈਂਚ ਤੇ ਪੜ੍ਹਾਈ ਕਰਾਂ ਮੈਨੂੰ ਵੀ ਕੋਈ ਚਾਹ ਬਣਾ ਕੇ ਦੇਵੇ ਮੇਰੇ ਵੀ ਕੋਈ ਕੱਪੜੇ ਧੋਵੇ ਪ੍ਰੈਸ ਕਰੇ ਪਰ ਮੇਰੀ ਕਿਸਮਤ ਦੇ ਕੁਝ ਰੱਬ ਨੇ ਲਿਖਿਆ ਹੀ ਨਹੀਂ ਸੀ ਸਾਰਿਆਂ ਦੇ ਕੰਮ ਦੌੜ-ਦੌੜ ਕੇ ਕਰਦੀ ਸੀ ਇੱਥੇ ਕਿਹੜੀ ਮੇਰੀ ਮਾਂ ਬੈਠੀ ਸੀ ਜੋ ਮੈਨੂੰ ਗੋਦੀ 'ਚ ਬਿਠਾ ਕੇ ਪਿਆਰ ਕਰੇਗੀ ਹੁਣ ਮੈਨੂੰ ਰੱਬ ਨੇ ਬਹੁਤ ਸਬਰ ਦੇ ਦਿੱਤਾ ਸੀ ਵਿਹਲੇ ਰਹਿਣਾ ਮੇਰੀ ਫਿਤਰਤ 'ਚ ਨਹੀਂ ਸੀ ਬੀਰੋਂ ਨਾਲ ਗੱਲ ਕਰਕੇ ਮਨ ਹੌਲਾ ਕਰ ਲੈਂਦੇ ਸਾਂ ਸਰਤਾਜ ਵੀ ਮੇਰੀ ਜਮਾਤ 'ਚ ਪੜਦਾ ਸੀ ਬੜਾ ਸੋਹਣਾ ਸੁਨੱਖਾ ਸਰਦਾਰ ਸੀ ਸਾਰੀ ਜਮਾਤ 'ਚ ਟੌਪ ਦਾ ਵਿਦਿਆਰਥੀ ਸੀ ਅਸੀਂ ਪੜ੍ਹਾਈ ਸੰਬੰਧੀ ਅਕਸਰ ਆਪਸ 'ਚ ਇੱਕ ਦੂਜੇ ਨਾਲ ਗੱਲ ਕਰਦੇ ਰਹਿੰਦੇ ਸਾਂ ਹੌਲੀ-ਹੌਲੀ ਇੱਕ ਦੂਜੇ 'ਚ ਕੋਲ ਮਿਲ ਗਏ ਸਾਂ ਤੇ ਫਿਰ ਪਤਾ ਹੀ ਨਾ ਲੱਗਾ ਕਦੋਂ ਪਿਆਰ ਹੋ ਗਿਆ ਦੋਹਾਂ ਦੀ ਜੋੜੀ ਕਾਲਜ 'ਚ ਮਸ਼ਹੂਰ ਹੋ ਗਈ ਸੀ ਸਰਤਾਜ ਮੈਨੂੰ ਇਸ ਲਈ ਨਹੀਂ ਪਿਆਰ ਕਰਦਾ ਸੀ ਕਿ ਮੈਂ ਸੋਹਣੀ ਸੀ ਉਹ ਤਾਂ ਮੇਰੀ ਸਿਰਤ ਨਾਲ ਪਿਆਰ ਕਰਦਾ ਸੀ ਉਹਨੇ ਮੇਰੀ ਅੰਦਰਲੀ ਖੂਬਸੂਰਤੀ ਨੂੰ ਵੇਖਿਆ ਸੀ ਮੈਂ ਆਪਣੇ ਆਪ ਤੋਂ ਬੇਖਬਰ ਸੀ ਕਦੇ ਸ਼ੀਸ਼ੇ ਅੱਗੇ ਖਲੋ ਕੇ ਨਹੀਂ ਵੇਖਿਆ ਸੀ ਕਦੇ ਵਹਿਲੀ ਨਹੀਂ ਮਿਲਿਆ ਸੀ ਜ਼ਿਆਦਾ ਖਾਮੋਸ਼ ਰਹਿੰਦੀ ਸੀ ਤੇ ਸਰਤਾਜ ਮੈਨੂੰ ਛੇੜਦਾ ਹੁੰਦਾ ਸੀ ਨਿੰਮੀਏ ਕਦੇ ਤਾਂ ਹੱਸਿਆ ਕਰ ਮੇਰੇ ਖਾਤਰ ਹੀ ਸੀ ਮੈਂ ਸਰਤਾਜ ਨਾਲ ਪਿਆਰ ਤਾਂ ਕਰਦੀ ਸੀ ਪਰ ਅੰਦਰੋਂ ਡਰਦੀ ਸੀ ਕਿ ਮੇਰੀ ਕਿਸਮਤ 'ਚ ਪਤਾ ਨਹੀਂ ਰੱਬ ਨੇ ਕੀ ਲਿਖਿਆ ਹੈ ਮੈਂ ਉਹਦੀ ਜ਼ਿੰਦਗੀ ਤੇ ਆਪਣੀ ਜ਼ਿੰਦਗੀ ਦਾ ਸਾਇਆ ਨਹੀਂ ਪੈਣ ਦੇਣਾ ਚਾਹੁੰਦੀ ਸੀ ਉਹ ਮੈਨੂੰ ਚੰਗਾ ਲੱਗਦਾ ਸੀ ਕੁਝ ਕੁਝ ਆਪਣਾ ਲੱਗਦਾ ਸੀ ਪਰ ਡਰ ਵੀ ਲੱਗਦਾ ਸੀ ਮੈਨੂੰ ਤੇ ਇਹ ਵੀ ਨਹੀਂ ਪਤਾ ਸੀ ਕਿ ਰੱਬ ਨੇ ਮੈਨੂੰ ਕਿੰਨਾ ਸੁਹੱਪਣ ਦਿੱਤਾ ਕਦੇ ਨਿਗਾਹ ਹੀ ਨਹੀਂ ਮਾਰੀ ਸੀ ਮਾਮੇ ਦੇ ਘਰ ਦੱਬ ਕੇ ਕੰਮ ਕਰਦੀ ਸੀ ਕਾਲਜ 'ਚ ਦੱਬ ਕੇ ਪੜ੍ਹਾਈ ਕਰਦੀ ਸੀ ਸਰਤਾਜ ਨਾਲ ਕੁਝ ਵਕਤ ਚੰਗਾ ਗੁਜ਼ਰ ਜਾਂਦਾ ਸੀ ਹੌਲੀ-ਹੌਲੀ ਮੈਂ ਆਪਣੇ ਦਿਲ ਦੀ ਸਾਰੀ ਗੱਲ ਉਸ ਨਾਲ ਕਰਨ ਲੱਗ ਪਈ ਸੀ ਸਰਤਾਜ ਨੇ ਵੀ ਆਪਣੇ ਪਰਿਵਾਰ ਬਾਰੇ ਮੈਨੂੰ ਸਭ ਕੁਝ ਦੱਸ ਦਿੱਤਾ ਸੀ ਸਰਤਾਜ ਮੇਰੇ ਮੇਰਾ ਹੱਥ ਆਪਣੇ ਹੱਥਾਂ 'ਚ ਫੜ ਕੇ ਕਹਿ ਦਿੰਦਾ ਸੀ ਨਿੰਮੂ ਬਹੁਤ ਪਿਆਰ ਕਰਦਾ ਤੈਨੂੰ ਵੇਖੀ ਕਦੇ ਛੱਡ ਨਾ ਜਾਏ ਉਹਨੇ ਗੀਤ ਵੀ ਲਿਖਿਆ ਸੀ ਜੇ ਲਾਈਏ ਤਲਾਕੇ ਨਿਭਾਈ ਹੁਣ ਦੋਸਤਾ ਲੈ ਕੇ ਸਾਡਾ ਦਿਲ ਨਾ ਗਵਾਈ ਹੁਣ ਦੋਸਤਾ ਹੱਸਦੇ ਨੂੰ ਕਦੀ ਨਾ ਰਵਾਈ ਹੁਣ ਦੋਸਤਾ ਦਿਲ ਸਾਡਾ ਲੈ ਕੇ ਨਾ ਗਵਾਈ ਹੁਣ ਦੋਸਤਾ ਤੇ ਜਦੋਂ ਸਰਤਾਜ ਕਾਲਜ 'ਚ ਗੀਤ ਗਾਉਂਦਾ ਹੁੰਦਾ ਸੀ ਤਾਂ ਸਾਹਮਣੇ ਮੈਂ ਬੈਠੀ ਹੁੰਦੀ ਸੀ ਤੇ ਮੇਰੀਆਂ ਅੱਖਾਂ 'ਚੋਂ ਹੰਝੂ ਟਿੱਪ ਟਿੱਪ ਡਿੱਗਣ ਲੱਗ ਜਾਂਦੇ ਸੀ ਮੈਂ ਆਪਣੇ ਦਿਲ 'ਚ ਕਹਿੰਦੀ ਸੀ ਬਿਹੜਿਆ ਕਾਹਨੂੰ ਮੇਰੇ ਤੇ ਮਰਦਾ ਏ ਤੂੰ ਤਾਂ ਇੰਨਾ ਸੋਹਣਾ ਮੁੰਡਾ ਏ ਤੇਰੇ ਤੇ ਲੱਖਾਂ ਕੁੜੀਆਂ ਮਰਦੀਆਂ ਨੇ ਇਸ ਛੱਲੀ ਪਿੱਛੇ ਪੈ ਕੇ ਤੈਨੂੰ ਕੁਝ ਨਹੀਂ ਮਿਲਣਾ ਮੇਰਾ ਪਿੱਛਾ ਛੱਡ ਦੇ ਮੇਰੀ ਕਿਸਮਤ 'ਚ ਪਿਆਰ ਵਿਆਰ ਰੱਬ ਨੇ ਨਹੀਂ ਲਿਖਿਆ ਫਿਰ ਸਰਤਾਜ ਵੀ ਆਪਣੇ ਸਿਰ ਤੇ ਮੇਰਾ ਹੱਥ ਰੱਖ ਕੇ ਕਹਿੰਦਾ ਸੀ ਨੇ ਮੋਂ ਸੱਚ ਦੱਸ ਕੀ ਤੂੰ ਮੈਨੂੰ ਪਿਆਰ ਨਹੀਂ ਕਰਦੀ ਕੀ ਤੂੰ ਮੇਰੇ ਬਗੈਰ ਰਹਿ ਸਕਦੀ ਹੈ ਤੈਨੂੰ ਮੇਰੀ ਸੋਂ ਸੱਚ ਸੱਚ ਦੱਸ ਨਿਮੋ ਤੇ ਮੈਨੂੰ ਵੀ ਉਹਨੂੰ ਛੇੜ ਕੇ ਮਜ਼ਾ ਆਉਂਦਾ ਸੀ ਮੈਂ ਵੀ ਫਿਰ ਕਈ ਵਾਰ ਰੋਕ ਜਾ ਪਾ ਕੇ ਕਹਿ ਦਿੰਦੀ ਸੀ ਵੇ ਛੱਲਿਆ ਐਵੇਂ ਕਾ ਨੂੰ ਮੇਰਾ ਦਿਮਾਗ ਖਾਣ ਲੱਗ ਜਾਣਾ ਆਪਾਂ ਕਿਹੜਾ ਕਿਤੇ ਦੌੜ ਚੱਲਿਆਂ ਨਾਲੇ ਮਰਦਾਂ ਦਾ ਕੀ ਵਸਾ ਕਦੋਂ ਕੋਈ ਹੋਰ ਸੋਹਣੀ ਕੁੜੀ ਟੱਕਰ ਜਾਏ ਤੇ ਉਹਦਾ ਹੋ ਜਾਏ ਤੇ ਸਰਤਾਜ ਮੈਨੂੰ ਗਲ ਬੱਕੜੀ ਚ ਲੈਂਦਾ ਨਾ ਨਾ ਮੇਰੀ ਐਨਮੀ ਐਦਾਂ ਨਾ ਕਰ ਸਰਤਾਜ ਤੇਰਾ ਤੇ ਤੇਰਾ ਹੀ ਰਹੇਗਾ ਅਸੀਂ ਕਿਹੜਾ ਰੱਬ ਦੇ ਮਾਹ ਮਾਰੇ ਨੇ ਸਰਤਾਜ ਦੀਆਂ ਗੱਲਾਂ ਸੁਣ ਕੇ ਮੇਰੀਆਂ ਅੱਖਾਂ 'ਚ ਸਾਵਣ ਭਾਦੋਂ ਦੀ ਛੜੀ ਲੱਗ ਜਾਂਦੀ ਸੀ ਰੋਂਦੀ ਰੋਂਦੀ ਆਖਣ ਲੱਗੀ ਮੇਰੇ ਸਰਤਾਜ ਜੀ ਮੈਨੂੰ ਛੱਡ ਕੇ ਕਦੀ ਨਾ ਜਾਣਾ ਮੈਂ ਮਰ ਜਾਵਾਂਗੀ ਹੁਣ ਤੇਰੇ ਨਾਲ ਹੀ ਮੇਰੇ ਹਾਸੇ ਹਨ ਮੈਂ ਤੇ ਤੈਨੂੰ ਆਪਣਾ ਖੁਦਾ ਬਣਾ ਲਿਆ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਬਸ ਮੇਰੀ ਜ਼ਿੰਦਗੀ ਦਾ ਸਹਾਰਾ ਹੈ ਤੂੰ ਮੇਰੀ ਨੇਰੀ ਜ਼ਿੰਦਗੀ 'ਚ ਤੂੰ ਹੀ ਉਜਾਲੇ ਕਰ ਸਕਦਾ ਸਮਾਉ ਲੰਗਾ ਪੁੱਟਦਾ ਗਿਆ ਸੀ ਦੋਵੇਂ ਦੁਨੀਆਂ ਤੋਂ ਬੇਖਬਰ ਜ਼ਮਾਨੇ ਦੇ ਵੜ ਬਲੇਵਿਆਂ ਤੋਂ ਦੂਰ ਆਪਣੀ ਭੋਲੀ ਭਾਲੀ ਜ਼ਿੰਦਗੀ 'ਚ ਹੱਸਦੇ ਖੇਡਦੇ ਰਹੇ ਇੱਕ ਦੂਜੇ ਨੂੰ ਖੁਸ਼ੀਆਂ ਵੰਡਦੇ ਰਹੇ ਪੜ੍ਹਾਈ ਦੇ ਨਾਲ ਨਾਲ ਮੁਹੱਬਤ ਦੀ ਪ੍ਰੀਖਿਆ ਵੀ ਦਿੰਦੇ ਰਹੇ ਬਚਪਨ ਨੇ ਜਿਹੜਾ ਤਾਪ ਮੈਨੂੰ ਦੇ ਦਿੱਤਾ ਸੀ ਹੁਣ ਉਹ ਤੋਂ ਖਹਿੜਾ ਛੁਡਾ ਲਿਆ ਸੀ ਰੱਬ ਖੈਰ ਕਰੇ ਮੈਂ ਗਰੀਬਣੀ ਰੰਗਦਾਰ ਦੁਨੀਆ ਦੇ ਸੁਪਨੇ ਵੇਖਣ ਲੱਗ ਪਈ ਸੀ ਮੌਸਮ ਬਦਲਦੇ ਦੇਰ ਨਾ ਲੱਗੀ ਸਾਡੇ ਕਾਲਜ 'ਚ ਮੈਡਮ ਸੁਨੀਤਾ ਹਿਸਟਰੀ ਦੀ ਲੈਕਚਰਾਰ ਸੀ। ਉਹ ਮੈਨੂੰ ਬਹੁਤ ਪਸੰਦ ਕਰਦੀ ਸੀ। ਕਿੰਨਾ-ਕਿੰਨਾ ਚਿਰ ਮੇਰੇ ਨਾਲ ਗੱਲਾਂ ਕਰਦੀ ਰਹਿੰਦੀ ਸੀ। ਉਹਨੂੰ ਮੈਂ ਸੋਹਣੀ ਲੱਗਦੀ ਸੀ। ਪਤਾ ਨਹੀਂ ਉਹਨੇ ਉਹਦੇ ਦਿਲ 'ਚ ਕੀ ਸੀ ਗੱਲਾਂ-ਗੱਲਾਂ 'ਚ ਉਹਨੇ ਮੇਰੇ ਘਰ ਬਾਰੇ ਸਭ ਜਾਣਕਾਰੀ ਲੈ ਲਈ ਸੀ। ਇੱਕ ਦਿਨ ਉਹਨੇ ਕਿਹਾ ਨਿਮੋ ਮੈਂ ਤੇਰੀ ਮਾਮੀ ਨੂੰ ਮਿਲਣਾ ਹੈ। ਮੈਂ ਬੜੀ ਖੁਸ਼ ਹੋਈ ਕਿ ਮੇਰੀ ਮੈਡਮ ਸਾਡੇ ਘਰ ਆਏਗੀ ਮੈਨੂੰ ਵੀ ਚਾ ਚੜ ਗਿਆ ਸੀ। ਥੋੜੇ ਦਿਨਾਂ ਬਾਅਦ ਐਤਵਾਰ ਵਾਲੇ ਦਿਨ ਸੁਨੀਤਾ ਮੈਡਮ ਸੱਚੀ ਸਾਡੇ ਘਰ ਆ ਗਈ। ਮੈਂ ਵੇੜੇ 'ਚ ਬੈਠੀ ਭਾਂਡੇ ਮਾਂਜ ਰਹੀ ਸਾਂ ਫਟਾਫਟ ਉੱਠੀ ਅੰਦਰ ਜਾ ਕੇ ਆਪਣਾ ਮੈੜਾ ਜਿਹਾ ਸੂਟ ਉਤਾਰ ਕੇ ਹੋਰ ਤੋਤਾ ਸੂਟ ਪਾ ਲਿਆ ਸੀ ਤੇ ਮੈਨੂੰ ਮੈਡਮ ਵੱਲ ਵੇਖ ਕੇ ਸ਼ਰਮ ਆ ਰਹੀ ਸੀ ਫਿਰ ਮੈਂ ਦੋ ਕੁਰਸੀਆਂ ਤੇ ਮੇਜ਼ ਵੀ ਵੇੜੇ 'ਚ ਲਿਆ ਕੇ ਰੱਖ ਦਿੱਤਾ ਸੀ ਮੇਰੀ ਮੰਮੀ ਵੀ ਬਾਹਰ ਆ ਗਈ ਤੇ ਦੋਨੋਂ ਗੱਲੇ ਲਾ ਕੇ ਮਿਲੀਆਂ ਮੈਡਮ ਮੇਰੀ ਮੰਮੀ ਨੂੰ ਪਹਿਲਾਂ ਹੀ ਜਾਣਦੀ ਸੀ ਪਹਿਲਾਂ ਮੈਂ ਪਾਣੀ ਦਾ ਗਲਾਸ ਮੈਡਮ ਨੂੰ ਪੀਣ ਲਈ ਦਿੱਤਾ ਫਿਰ ਵੇੜੇ 'ਚ ਚੌਂਕੇ 'ਚ ਬੈਠ ਕੇ ਚਾਹ ਬਣਾਉਣ ਲੱਗ ਪਈ ਮੈਂ ਵੇਖ ਰਹੀ ਸੀ ਮੈਡਮ ਮੰਮੀ ਨਾਲ ਬੜੇ ਨੇੜੇ ਹੋ ਕੇ ਗੱਲਾਂ ਕਰ ਰਹੀ ਸੀ ਮੇਰੇ ਕੰਨ ਉੱਧਰ ਹੀ ਲੱਗੇ ਸਨ ਮੈਡਮ ਮੇਰੀ ਮੰਮੀ ਨੂੰ ਕਹਿ ਰਹੀ ਸੀ ਭੈਣ ਜੀ ਨਿੰਮੋ ਲਈ ਬਹੁਤ ਵਧੀਆ ਰਿਸ਼ਤਾ ਲੈ ਕੇ ਆਈਆਂ ਮੁੰਡਾ ਕੈਨੇਡਾ ਹੈ ਬਹੁਤ ਵੱਡੇ ਖਾਨਦਾਨ ਦਾ ਹੈ ਸੁਖਨਾਲ ਸਾਡੀ ਨਿੰਮੂ ਵੀ ਸੋਹਣੀ ਸੁਨੱਖੀ ਜਵਾਨ ਹੈ ਆਪਣੀ ਨਿੰਮੋ ਲਈ ਇਹ ਰਿਸ਼ਤਾ ਬਹੁਤ ਵਧੀਆ ਰਹੇਗਾ ਫਿਰ ਮੈਡਮ ਨੇ ਆਪਣੇ ਪਰਸ ਤੋਂ ਇੱਕ ਫੋਟੋ ਕੱਟ ਕੇ ਮੰਮੀ ਨੂੰ ਵਿਖਾਈ ਤੇ ਕਿਹਾ ਵੇਖੋ ਭੈਣ ਜੀ ਮੁੰਡਾ ਕਿੰਨਾ ਸੋਹਣਾ ਹੈ ਨਿੰਮੋ ਦੀ ਤੇਦੀ ਜੋੜੀ ਬਹੁਤ ਖੂਬਸੂਰਤ ਬਣੇਗੀ ਭੈਣ ਜੀ ਹੁਣ ਤੁਸੀਂ ਨਾ ਨਹੀਂ ਕਰਨਾ ਮੈਂ ਬੜੀ ਉਮੀਦ ਨਾਲ ਆਈ ਹਾਂ ਤੇ ਮੈਂ ਚੌਂਕੀ 'ਚ ਬੈਠੀ ਸਾਰੀਆਂ ਗੱਲਾਂ ਸੁਣ ਰਹੀ ਸੀ। ਮੇਰਾ ਦਿਲ ਰੋ ਰਿਹਾ ਸੀ, ਚਾਹ ਵੀ ਉੱਬਲ ਗਈ ਸੀ। ਹੁਣ ਸੁਨੀਤਾ ਮੈਡਮ ਮੈਨੂੰ ਡਾਂਣ ਲੱਗ ਰਹੀ ਸੀ। ਮੇਰੇ ਦਿਲ 'ਚ ਡੁੱਬੂ ਪੈ ਰਿਹਾ ਸੀ। ਮੈਂ ਇਹ ਜਿਹਾ ਵਿਆਹ ਨਹੀਂ ਕਰਾਉਣਾ ਚਾਹੁੰਦੀ ਸੀ। ਮੰਮੀ ਖੁਸ਼ ਨਜ਼ਰ ਆ ਰਹੀ ਸੀ। ਉਹਨੇ ਕਹਿ ਦਿੱਤਾ ਸੀ ਕਿ ਰਾਤ ਨੂੰ ਨਿੰਮੂ ਦੇ ਮੰਮੀ ਨਾਲ ਗੱਲ ਕਰਕੇ ਫਿਰ ਦੱਸੇਗੀ। ਸ਼ਾਮ ਨੂੰ ਮੰਮਾ ਜਦੋਂ ਘਰ ਆਇਆ ਤਾਂ ਮੰਮੀ ਨੇ ਸਭ ਕੁਝ ਦੱਸ ਦਿੱਤਾ ਸੀ। ਉਹਨੇ ਮੰਮੇ ਨੂੰ ਕਿਹਾ ਵੇਖੋ ਜੀ ਆਪਣੀ ਨਿੰਮੂ ਕਿੰਨੀ ਭਾਗਾ ਵਾਲੀ ਹੈ। ਬਾਹਰ ਦਾ ਰਿਸ਼ਤਾ ਆਇਆ ਹੈ। ਮੁੰਡਾ ਕੈਨੇਡਾ ਹੈ ਮੈਂ ਉਹਦੀ ਫੋਟੋ ਵੀ ਵੇਖੀ ਹੈ ਮੈਨੂੰ ਤਾਂ ਬਹੁਤ ਸੋਹਣਾ ਲੱਗਿਆ ਆਪਾਂ ਨੇ ਕੁੜੀ ਦਾ ਵਿਆਹ ਤੇ ਕਰਨਾ ਹੀ ਹੈ ਸੁਖਨਲ ਸਾਡੀ ਨੀ ਮੁੰਡਾ ਕੈਨੇਡਾ ਚਲੀ ਜਾਏਗੀ ਸਾਨੂੰ ਹੋਰ ਕੀ ਚਾਹੀਦਾ ਹੈ ਫਿਰ ਮਾਮੇ ਨੇ ਵੀ ਹਮੇਂ ਭਰਤੀ ਤੇ ਰਿਸ਼ਤਾ ਕਰਨ ਲਈ ਰਾਜ਼ੀ ਹੋ ਗਏ ਮੈਨੂੰ ਕੋਈ ਕੁਝ ਨਹੀਂ ਪੁੱਛ ਰਿਆ ਸੀ ਮੇਰੀ ਕੀ ਮਰਜ਼ੀ ਹੈ ਮੈਂ ਆਪਣੇ ਕਮਰੇ 'ਚ ਜਾ ਕੇ ਰੋਣ ਲੱਗ ਪਈ ਸੀ ਬੇਗਾਨੇ ਵਾਸਾ ਮੇਰਾ ਇੱਥੇ ਕਿਹੜਾ ਕੋਈ ਜ਼ੋਰ ਚੱਲਦਾ ਸੀ ਬੜੀ ਬੇਜ਼ਾਰ ਲਾਚਾਰ ਹੋ ਗਈ ਸੀ ਅੱਜ ਮੈਨੂੰ ਮਾਂ ਦੀ ਬੜੀ ਯਾਦ ਆ ਰਹੀ ਸੀ ਮਾਂ ਹੁੰਦੀ ਤਾਂ ਰੋ ਪਟਕੇ ਉਹਨੂੰ ਮਨਾ ਲੈਣਾ ਸੀ ਉਹਦੀਆਂ ਮਿੰਤਾਂ ਕਰ ਲੈਣੀਆਂ ਸੀ ਮੈਂ ਕਦੇ ਮਾਮਾ ਮਾਮੀ ਅੱਗੇ ਬੋਲੀ ਨਹੀਂ ਸੀ ਮੈਂ ਆਪਣੀ ਜ਼ੁਬਾਨ ਨੂੰ ਤਾਲਾ ਲਾ ਲਿਆ ਸੀ ਕਿਵੇਂ ਮਾਮੀ ਨੂੰ ਦੱਸੀ ਕਿ ਮੈਂ ਕਿਸੇ ਹੋਰ ਮੁੰਡੇ ਨਾਲ ਪਿਆਰ ਕਰਦੀ ਹਾਂ ਜੇ ਦੱਸ ਵੀ ਦਿੰਦੀ ਤਾਂ ਮੇਰੀ ਜੁੱਤੀਆਂ ਹੀ ਪੈਣੀਆਂ ਸੀ ਸਾਡੇ ਘਰਾਂ 'ਚ ਕੁੜੀਆਂ ਨੂੰ ਆਪਣੀ ਮਰਜ਼ੀ ਨਾਲ ਵਿਆਹ ਕਰਾਉਣ ਦਾ ਹੱਕ ਨਹੀਂ ਮਿਲਿਆ ਸੀ ਸਾਰੀ ਰਾਤ ਰੋਂਦੀ ਰਹੀ ਸੀ ਸਰਾਣੇ ਨੂੰ ਜਫੀਆਂ ਪਾ ਕੇ ਸਿਸਕਦੀ ਰਹੀ ਸੀ ਰੱਬ ਨੂੰ ਲਾਮੇ ਦੇ ਰਹੀ ਸੀ ਮੈਂ ਬੰਦ ਪਿੰਜਰੇ 'ਚ ਚਿੜੀ ਵਾਂਗ ਫੜਫੜਾ ਰਹੀ ਸੀ ਮੇਰੇ ਖੰਭ ਕੁੱਤਰੇ ਹੋਏ ਸਨ ਪਤਾ ਨਹੀਂ ਜ਼ਿੰਦਗੀ ਦਾ ਜ਼ਹਿਰ ਕਿੰਨਾ ਹੋਰ ਪੀਣਾ ਪਏਗਾ ਕੋਈ ਮੇਰੇ ਤੇ ਤਰਸ ਵੀ ਨਹੀਂ ਕਰਦਾ ਸੀ ਮੈਂ ਅੰਬ ਦੇ ਬੂਟੇ ਤੇ ਪੱਕੀ ਹੋਈ ਸੰਧੂਰੀ ਅੰਬੀ ਵਾਂਗ ਸੀ ਜਿਹਨੂੰ ਲੋਕ ਵੱਟੇ ਮਾਰ ਕੇ ਹਾਸਲ ਕਰਨ ਲਈ ਕਾਲੇ ਪੈ ਗਏ ਸਨ ਇਹ ਜ਼ਾਲਮ ਜ਼ਮਾਨਾ ਕਦੇ ਮੇਰੀ ਮਰਜ਼ੀ ਨਹੀਂ ਪੁੱਛੇਗਾ ਜੋ ਵਕਤ ਚਾਹੇਗਾ ਉਹੀ ਹੋਏਗਾ ਜਿਸ ਸਿਆਂ ਸਾਰੀਆਂ ਚਾਹਤਾਂ ਕਤਲ ਹੋ ਜਾਣੋਂ ਵੇਲੇ ਦੀ ਰਹਿਮੋ ਕਰਮ ਤੇ ਹੀ ਰਹਿ ਜਾਂਦਾ ਹੈ ਤੇ ਮੇਰੀਆਂ ਮਰਜ਼ੀਆਂ ਤਾਂ ਮੇਰੀ ਮਾਂ ਆਪਣੇ ਨਾਲ ਕਬਰ ਚ ਲੈ ਗਈ ਸੀ ਕਿਸ ਕੋਲੋਂ ਜ਼ਿੰਦਗੀ ਦੀ ਭੀਖ ਮੰਗਾ ਮੇਰੀ ਦੁਹਾਈ ਦਿੰਦੀ ਪੁਕਾਰ ਸੁਣਨ ਵਾਲਾ ਕੋਈ ਨਹੀਂ ਸੀ ਜਿਹੜੇ ਬੋਟ ਮੀਹ ਨੇਰੀ ਨਾਲ ਆਲਣੇ ਚ ਡਿੱਗ ਪੈਂਦੇ ਨੇ ਉਹਨਾਂ ਦਾ ਕੋਈ ਆਸਰਾ ਨਹੀਂ ਹੁੰਦਾ ਹੁਣ ਜੇ ਮੈਂ ਆਪਣੀ ਮਰਜ਼ੀ ਕਰਦੀ ਤਾਂ ਸਭ ਨੇ ਮੇਰੀ ਮਾਂ ਮੇਰੇ ਬਾਪੂ ਤੇ ਮੇਰੇ ਪਰਿਵਾਰ ਨੂੰ ਹੀ ਇਲਜ਼ਾਮ ਦੇਣੇ ਸਨ ਮੈਂ ਕਿਸੇ ਤੇ ਵੀ ਕੋਈ ਦਾਗ ਨਹੀਂ ਲੱਗਣ ਦੇਣਾ ਚਾਹੁੰਦੀ ਸੀ ਸਾਰੀ ਰਾਤ ਸੋਚਾਂ ਦੇ ਸਮੁੰਦਰ ਚ ਤਾਰੀਆਂ ਲਾਉਂਦੀ ਰਹੀ ਸਵੇਰੇ 부ਝੇ ਹੋਏ ਮਨ ਨਾਲ ਕਾਲਜ ਚਲੀ ਗਈ ਸੀ ਕਾਲਜ ਚ ਜੀ ਨਹੀਂ ਲੱਗ ਰਿਆ ਸੀ ਦੂਰ ਗਰਾਊਂਡ ਚ ਜਾ ਕੇ ਬਹਿ ਗਈ ਸੀ ਸੋਚ ਰਹੀ ਸੀ ਹੁਣ ਸਰਤਾਜ ਨੂੰ ਕੀ ਮੂੰਹ ਦਿਖਾਵਾਂਗੀ ਜਿਹੜਾ ਮੇਰੇ ਤੇ ਮਰਦਾ ਸੀ ਦੋ ਪੀਰੀਅਡ ਲੰਘ ਗਏ ਸੀ ਮੈਂ ਕਿਸੇ ਹੋਰ ਹੀ ਦੁਨੀਆ ਚ ਗਵਾਚੀ ਸੀ ਅਚਾਨਕ ਸਰਤਾਜ ਨੇ ਪਿੱਛੋਂ ਦੀ ਆ ਕੇ ਹਾਕ ਮਾਰ ਦਿੱਤੀ ਸੀ ਨਿੰਮੋ ਅੱਜ ਕੀ ਹੋਇਆ ਇੱਥੇ ਇਕੱਲੀ ਕਿਉਂ ਬੈਠੀ ਐ ਤੂੰ ਜਮਾਤ ਚ ਵੀ ਨਹੀਂ ਆਈ ਮੈਂ ਕੁਝ ਨਾ ਬੋਲੀ ਫਿਰ ਸਰਤਾਜ ਮੇਰੇ ਹੋਰ ਨੇੜੇ ਆ ਗਿਆ ਤੇ ਮੇਰਾ ਮੂੰਹ ਵੇਖ ਕੇ ਕਹਿਣ ਲੱਗਾ ਨੀ ਮੇ ਤੇਰਾ ਮੂੰਹ ਕਹਿ ਰਿਆ ਤੂੰ ਰਾਤੀ ਸੁੱਤੀ ਨਹੀਂ ਰੋਂਦੀ ਰਹੀ ਹੈ ਕੀ ਗੱਲ ਹੋਈ ਦੱਸ ਮੈਨੂੰ ਮੈਂ ਫੇਰ ਰੋਣ ਲੱਗ ਪਈ ਸਰਤਾਜ ਮੈਨੂੰ ਚੁੱਪ ਕਰਾਉਂਦਾ ਤੈ ਨਾ ਨੀ ਮੂੰ ਰੋਣਾ ਨਹੀਂ ਤੂੰ ਮੈਨੂੰ ਦੱਸ ਮੈਂ ਹਾਂ ਤੇਰੇ ਨਾਲ ਤੈਨੂੰ ਕੁਝ ਨਹੀਂ ਹੋਣ ਦੇਵਾਂਗਾ ਮੇਰੇ ਸਰਤਾਜ ਜੀ ਮੇਰੀ ਕਿਸਮਤ ਹੀ ਖੁੱਟੀ ਹੈ ਮੇਰੀ ਗੱਲ ਸੁਣ ਕੇ ਤੁਸੀਂ ਵੀ ਦੁਖੀ ਹੋ ਜਾਣਾ ਹੁਣ ਮੈਨੂੰ ਮੇਰੇ ਹਾਲ ਤੇ ਛੱਡ ਦਿਓ ਤੇ ਮੈਂ ਫਿਰ ਫਿਸਪੀ ਸਰਤਾਜ ਨੇ ਆਪਣੀਆਂ ਦੋਵਾਂ ਹੱਤ ਸਰਤਾਜ ਨੇ ਆਪਣੇ ਦੋਵਾਂ ਹੱਥਾਂ ਨਾਲ ਮੇਰੇ ਹੰਝੂ ਪੂੰਝੇ ਇਕਲਾਵੇ ਚ ਲੈ ਕੇ ਕਹਿੰਦਾ ਤੂੰ ਗੱਲ ਤੇ ਦੱਸ ਨਿੰਮੋ ਮੈਂ ਤੇਰੇ ਪਿੱਛੇ ਸਾਰੇ ਜ਼ਮਾਨੇ ਨਾਲ ਲੜ ਲਵਾਂਗਾ ਫਿਰ ਮੈਂ ਉਹਦੇ ਗੱਲ ਨਾਲ ਚਿੰਬੜ ਗਈ ਕੱਲ ਵਾਲੀ ਸਾਰੀ ਗੱਲ ਉਹਨੂੰ ਦੱਸ ਦਿੱਤੀ ਹੁਣ ਸਰਤਾਜ ਵੀ ਸੋਚਾਂ ਚ ਪੈ ਗਿਆ ਸੀ ਨਿੰਮੋ ਤੂੰ ਹੁਣੋਂ ਰੋਵੀਂ ਨਾ ਤੈਨੂੰ ਮੇਰੀ ਸੋਂ ਮੈਂ ਕਦੇ ਵੀ ਤੈਨੂੰ ਕਿਸੇ ਹੋਰ ਦੀ ਨਹੀਂ ਹੋਣ ਦੇਵਾਂਗਾ ਤੂੰ ਮੇਰੇ ਤੇ ਯਕੀਨ ਕਰ ਮੈਂ ਕੁਝ ਨਾ ਕੁਝ ਜ਼ਰੂਰ ਕਰਾਂਗਾ ਸਰਤਾਜ ਹੁਣ ਤੇਰੇ ਵਾਸਤੇ ਕੁਝ ਨਹੀਂ ਹੈ ਇਹ ਸਭ ਮੇਰੀ ਤਕਦੀਰ ਕਰਾ ਰਹੀ ਹੈ ਤੁਸੀਂ ਕੁਝ ਨਹੀਂ ਕਰ ਸਕਦੇ ਹੋਵੇਗਾ ਉਹੀ ਜੋ ਵਕਤ ਚਾਏਗਾ ਨਿਮੋ ਤੂੰ ਆਪਣੇ ਮਾਮੇ ਨੂੰ ਸਾਫ਼-ਸਾਫ਼ ਕਹਿ ਦੇ ਕਿ ਤੂੰ ਅਜੇ ਵਿਆਹ ਨਹੀਂ ਕਰਾਉਣਾ ਨਹੀਂ ਕਹਿ ਸਕਦੀ ਸਰਤਾਜ ਜੀ ਮੈਂ ਆਪਣੇ ਮਾਮੇ ਤੇ ਮਾਮੀ ਦੀ ਬਹੁਤ ਇੱਜ਼ਤ ਕਰਦੀ ਆਂ ਉਹਨਾਂ ਦਾ ਕਹਿਣਾ ਕਦੇ ਨਹੀਂ ਮੋੜ ਸਕਦੀ ਮੇਰੇ ਚੰਨੀ ਹਿੰਮਤ ਨਹੀਂ ਕਿ ਮੈਂ ਤੇਰੇ ਬਾਰੇ ਉਹਨਾਂ ਨੂੰ ਦੱਸਾਂ ਮੈਂ ਉਹਨਾਂ ਦੀਆਂ ਨਜ਼ਰਾਂ 'ਚ ਗਿਰ ਜਾਵਾਂਗੀ ਤੁਸੀਂ ਹੁਣ ਮੈਨੂੰ ਮੇਰੀ ਕਿਸਮਤ ਤੇ ਛੱਡ ਦਿਓ ਤੁਸੀਂ ਇੰਨੇ ਵੱਡੇ ਘਰ ਦੇਓ ਤੁਹਾਨੂੰ ਤਾਂ ਮੇਰੇ ਤੋਂ ਵੀ ਸੋਹਣੀ ਕੁੜੀ ਮਿਲ ਜਾਏਗੀ ਸ਼ਾਇਦ ਰੱਬ ਨੇ ਸਾਡਾ ਇੰਨਾ ਹੀ ਸਾਥ ਲਿਖਿਆ ਸੀ ਸਰਤਾਜ ਨੇ ਫਿਰ ਮੈਨੂੰ ਕੁੱਟ ਕੇ ਜੱਫੀ ਪਾ ਲਈ ਰੋਣ ਲੱਗ ਪਿਆ ਨਿੰਮੋ ਤੂੰ ਜਿਹੀਆਂ ਗੱਲਾਂ ਕਰਕੇ ਮੇਰਾ ਦਿਲ ਨਾ ਤੋੜ ਮੈਂ ਮਰ ਜਾਵਾਂਗਾ ਤੇ ਉਸ ਦਿਨ ਬੜੀ ਮੁਸ਼ਕਲ ਨਾਲ ਅਸੀਂ ਦੋਵੇਂ ਇੱਕ ਦੂਜੇ ਤੋਂ ਜੁਦਾ ਹੋਏ ਸੀ ਉਸ ਦਿਨ ਤੋਂ ਬਾਅਦ ਮੈਂ ਸੁੰਨ ਹੋ ਗਈ ਸਾਂ ਪੱਥਰ ਦੀ ਬਣ ਗਈ ਸਾਂ ਸਰਤਾਜ ਤੂੰ ਕੰਨੀ ਕਤਰਾਉਣ ਲੱਗ ਪਈ ਸਾਂ ਮੈਂ ਕੋਈ ਵੀ ਗਲਤ ਕਦਮ ਨਹੀਂ ਉਠਾਣਾ ਚਾਹੁੰਦੀ ਸੀ ਸੋਚ ਰਹੀ ਸਾਂ ਸਰਤਾਜ ਵਿਚਾਰੇ ਦੀ ਜ਼ਿੰਦਗੀ ਕਿਉਂ ਖਰਾਬ ਕਰਾਂ ਮੈਂ ਘੌੜਾ ਕੁੱਟ ਪਰ ਲਾਂਗੀ ਉਹਦੇ ਬਿਨਾਂ ਜੀ ਲਵਾਂਗੀ ਪਰ ਕਦੇ ਵੀ ਉਹਦੀ ਇੱਜ਼ਤ ਤੇ ਦਾਗ ਨਹੀਂ ਲੱਗਣ ਦੇਵਾਂਗੀ ਵੈਸੇ ਸਾਡੀ ਦੋਹਾਂ ਦੀ ਜਾਤ ਅਲੱਗ-ਅਲੱਗ ਸੀ ਸਾਡਾ ਸੁਪਨਾ ਕਦੇ ਵੀ ਪੂਰਾ ਨਹੀਂ ਹੋਣਾ ਸੀ ਮੈਂ ਸਰਤਾਜ ਨੂੰ ਕਹਿ ਦਿੱਤਾ ਸੀ ਅੜਿਆ ਤੂੰ ਬਹੁਤੀ ਪੜ੍ਹਾਈ ਕਰੀ ਚੰਗਾ ਵੱਡਾ ਅਫਸਰ ਬਣ ਜਾਈ ਸੋਨੀ ਜੀ ਕਿਸੇ ਕੁੜੀ ਨਾਲ ਵਿਆਹ ਕਰਾ ਲਈ ਤੇ ਤੂੰ ਮੇਰੀ ਜ਼ਿੰਦਗੀ 'ਚ ਨਹੀਂ ਤਾਂ ਕੋਈ ਗੱਲ ਨਹੀਂ ਦਿਲ 'ਚ ਤਾਂ ਹਮੇਸ਼ਾ ਵਸਦਾ ਰਹੇਗਾ ਬਹੁਤ ਵੱਡਾ ਜਿਗਰਾ ਕਰਕੇ ਮੈਂ ਸਰਤਾਜ ਨੂੰ ਹੌਸਲਾ ਦੇ ਰਹੀ ਸੀ ਮੈਂ ਵੀ ਤਾਂ ਉਹਨੂੰ ਬਹੁਤ ਪਿਆਰ ਕਰਦੀ ਸਾਂ ਪਰ ਮਜਬੂਰੀ 'ਚ ਫਸ ਗਈ ਸਾਂ ਮੇਰਾ ਕੋਈ ਹੱਕ ਨਹੀਂ ਬਣਦਾ ਸੀ ਕਿ ਉਹਨੂੰ ਵੀ ਆਪਣੀ ਭੈੜੀ ਕਿਸਮਤ ਦਾ ਭਾਗੀਦਾਰ ਬਣਾਵਾਂ ਥੋੜੇ ਦਿਨਾਂ ਬਾਅਦ ਹੀ ਮੇਰਾ ਮੰਗਣਾ ਵੀ ਹੋ ਗਿਆ ਸੀ ਤੇ ਮੈਂ ਕਈ ਦਿਨ ਸਰਤਾਜ ਨੂੰ ਨਹੀਂ ਮਿਲੀ ਸੀ ਜਾਣਦੀ ਸੀ ਕਿ ਸਰਤਾਜ ਵੀ ਉਦਾਸ ਹੋਏਗਾ ਉਹਦੇ ਸਾਰੇ ਸੁਪਨੇ ਟੁੱਟ ਗਏ ਸੀ ਮੈਂ ਕਾਲਜ ਜਾਣਾ ਬੰਦ ਕਰ ਦਿੱਤਾ ਸੀ ਘਰ 'ਚ ਵਿਆਹ ਦੀਆਂ ਤਿਆਰੀਆਂ ਹੋ ਰਹੀਆਂ ਸਨ ਅੰਦਰ ਵੜ ਕੇ ਰੋ ਲੈਂਦੀ ਸਾਂ ਹੁਣ ਤੇ ਭੈਣ ਜੋਤੀ ਵੀ ਘਰ 'ਚ ਨਹੀਂ ਸੀ ਉਹ ਪੜ੍ਹਾਈ ਕਰਨ ਲਈ ਅਮਰੀਕਾ ਚਲੀ ਗਈ ਸੀ ਮੇਰਾ ਦਰਦ ਸਮਝਣ ਵਾਲਾ ਕੋਈ ਨਹੀਂ ਸੀ ਇੱਕ ਦਿਨ ਸਰਤਾਜ ਨੇ ਬੀਰੋ ਹੱਥ ਸੁਨੇਹਾ ਘੱਲਿਆ ਕਿ ਇੱਕ ਵਾਰ ਆ ਕੇ ਮਿਲ ਜਾਵੇ ਫਿਰ ਮੈਂ ਮਨ ਮਾਰ ਕੇ ਇੱਕ ਵਾਰ ਨੂੰ ਮਿਲਨ ਕਾਲਜ ਚਲੀ ਗਈ ਵਿਚਾਰਾ ਰੋ ਰੋ ਕੇ پاگل ਹੋ ਗਿਆ ਸੀ ਕਹਿ ਰਿਹਾ ਸੀ ਨੀ ਮੋ ਅਜੇ ਵੀ ਸੋਚ ਲੈ ਵਕਤ ਹੈ ਤੂੰ ਇੱਕ ਵਾਰ ਹਾਂਮੀ ਪਰ ਦੇ ਮੈਂ ਸਾਰੀ ਦੁਨੀਆ ਨਾਲ ਲੜ ਲਵਾਂਗਾ ਤੂੰ ਮੇਰਾ ਦਿਲ ਨਾ ਤੋੜ ਮੈਂ ਕਿਸੇ ਹੋਰ ਕੁੜੀ ਨਾਲ ਕਦੇ ਵਿਆਹ ਨਹੀਂ ਕਰਾਵਾਂਗਾ। ਨਿਮੋ ਜੀ ਵੀ ਵੇਲਾ ਤੂੰ ਆਪਣੀ ਜ਼ਿੰਦਗੀ ਖਰਾਬ ਨਾ ਕਰ। ਤੇਰਾ ਸਰਤਾਜ ਤੈਨੂੰ ਇੱਕ ਦਿਨ ਜ਼ਰੂਰ ਰਾਣੀ ਬਣਾ ਕੇ ਲੈ ਜਾਏਗਾ। ਨਿਮੋ ਥੋੜਾ ਇੰਤਜ਼ਾਰ ਕਰ ਤੂੰ ਇੱਕ ਵਾਰ ਔਖੀ ਜੀ ਹੋ ਕੇ ਮਾਮੇ-ਮਮੀ ਨੂੰ ਕਹਿ ਦੇ ਕਿ ਤੂੰ ਇਸ ਵਿਆਹ ਤੋਂ ਖੁਸ਼ ਨਹੀਂ ਹੈ ਪਰ ਮੈਂ ਕਿਵੇਂ ਉਹਦਾ ਦਿਲ ਰੱਖਦੀ। ਕੁੜੀਆਂ ਨੂੰ ਰੱਬ ਨੇ ਬਣਾਏ ਏ ਇਦਾਂ ਉੱਚਪ ਕਰਕੇ ਸਭ ਕੁਝ ਸਹਿ ਲੈਂਦੀ ਐ। ਮੇਰੇ ਤੇ ਸਰਤਾਜ ਵਿੱਚ ਬਹੁਤ ਵੱਡਾ ਮੋੜ ਆ ਗਿਆ ਸੀ। ਦਿਲ ਤਾਂ ਕਰਦਾ ਸੀ ਉਹਨੂੰ ਘੁੱਟ ਕੇ ਗਲਵਕੜੀ ਪਾਲਵਾ ਤੇ ਫਿਰ ਕਦੇ ਨਾ ਛੱਡਾਂ ਜ਼ਮਾਨੇ ਦੀ ਹਰ ਬੁਰੀ ਨਜ਼ਰ ਤੋਂ ਉਹਨੂੰ ਬਚਾ ਲਵਾਂ ਤੇ ਆਪਣੀ ਬੁੱਕਲ ਵਿੱਚ ਲੁਕੋ ਕੇ ਦੂਰ ਕਿਤੇ ਕਿਸੇ ਹੋਰ ਦੁਨੀਆ 'ਚ ਲੈ ਜਾਵਾਂ ਮੈਂ ਝੂਠੇ ਇਰਮਾਨਾਂ ਦੇ ਦੀਵੇ ਬਾਲ ਰਹੀ ਸਾਂ ਤੇ ਆਪੇ 부ਝਾ ਰਹੀ ਸਾਂ ਵਕਤ ਆਪਣੀ ਚਾਲ ਚੱਲ ਗਿਆ ਸੀ ਮੇਰੀ ਚੀਕ ਕਿਸੇ ਨੇ ਨਾ ਸੁਣੀ ਤੇ ਰੋਂਦੀ ਕਰ ਲੌਂਦੀ ਨੂੰ ਇੱਕ ਦਿਨ ਮਾਮੇ ਨੇ ਡੋਲੀ 'ਚ ਬਿਠਾ ਦਿੱਤਾ ਸੀ ਨਵਾਂ ਘਰ ਨਵੇਂ ਲੋਕ ਨਵੇਂ ਰਿਸ਼ਤੇ ਮੇਰਾ ਮੂੰ ਚੜਾ ਰਹੇ ਸਨ ਕਿੰਨੀ ਬਦਕਿਸਮਤ ਸਾਂ ਪਹਿਲਾਂ ਆਪਣੇ ਮਾਪਿਆਂ ਦੇ ਘਰ ਗੀਟੇ ਖੇਡੇ ਗੁੱਡੀਆਂ ਬਟੋਲੇ ਖੇਡੇ ਕਿਕਲੀ ਪਾਈ ਮਾਂ ਨਾਲ ਤੋਤਲੀਆਂ ਗੱਲਾਂ ਕੀਤੀਆਂ ਮਾਂ ਦੇ ਤੁਰ ਜਾਣ ਬਾਅਦ ਮਾਮੀ ਵੇੜੇ ਆ ਗਈ ਬਿਨਾਂ ਕਸੂਰ ਹੀ ਰੱਬ ਨੇ ਮੇਰੀ ਜ਼ਿੰਦਗੀ ਦਾ ਬੂਟਾ ਪੁੱਟ ਕੇ ਹੋਰ ਥਾਂ ਲਾ ਦਿੱਤਾ ਸੀ ਮੈਂ ਜ਼ਿੰਦਗੀ ਦੀ ਅਜੇ ਮੋੜ ਤੇ ਆ ਕੇ ਖੜ ਗਈ ਸੀ ਜਿੱਥੇ ਮੇਰੀ ਮਰਜ਼ੀ ਵੀ ਬੇਗਾਨੀ ਹੋ ਗਈ ਸੀ ਮੇਰਾ ਬਚਪਨ ਮਰ ਗਿਆ ਸੀ ਜਵਾਨ ਹੋਈ ਤਾਂ ਚਾਵਾਂ ਦੀ ਕਰੁੰਬਲੀ ਵੀ ਮੁਰਝਾ ਗਈ ਨਸੀਬਾਂ ਦੇ ਚਾਨ ਨੂੰ ਗ੍ਰਹਿਣ ਲੱਗ ਗਿਆ ਸੀ ਬਗਾਨੇ ਟੁੱਕਰ ਤੇ ਪੜੀ ਸਾਂ ਹਰ ਵੇਲੇ ਡਰੀ ਡਰੀ ਸਹਮੀ ਸਹਮੀ ਰਹਿੰਦੀ ਸਾਂ ਨਾ ਮਾਂ ਦਾ ਲਾੜ ਨਾ ਗੁੱਡੀਆਂ ਪਟੋਲੇ ਨਾ ਸਹੇਲੀਆਂ ਦਾ ਸਾਥ ਮਿਲਿਆ ਸੀ ਕਦੇ ਸ਼ੀਸ਼ੇ ਅੱਗੇ ਸਿੱਧੀ ਖਲੋਤੇ ਨਹੀਂ ਸੀ ਜਿਸਮ 'ਚ ਸਾਰੀਆਂ ਮਠਿਆਈਆਂ ਤਾਂ ਆ ਗਈਆਂ ਸਨ ਪਰ ਹੁਣ ਹੁਣ ਉਹਨਾਂ 'ਚ ਜ਼ਹਿਰ ਕੁਲ ਗਿਆ ਸੀ ਲਾਲ ਸੁਹਾ ਸੂਟ ਵੀ ਫਿੱਕਾ ਲੱਗ ਰਿਹਾ ਸੀ ਹਾਏ ਰੱਬ ਮੇਂ ਕੀ ਪੜ ਰਹੀ ਸੀ ਨਿੰਮੂ ਦੀ ਜ਼ਿੰਦਗੀ ਚ ਪਤਾ ਨਹੀਂ ਕਿੰਨੇ ਤੂਫਾਨ ਆਏ ਹੋਣਗੇ ਰੱਬ ਨੇ ਕਿਹੋ ਜੀ ਕਿਸਮਤ ਵਿਚਾਰੀ ਦੀ ਲਿਖੀ ਸੀ ਮੈਂ ਵੀ ਪੜਦੀ ਪੜਦੀ ਰੋਣ ਲੱਗ ਪਈ ਸਾਂ ਰੱਬ ਕਿਸੇ ਵੀ ਧੀ ਨੂੰ ਉਹਦੀ ਮਾਂ ਤੋਂ ਜੁਦਾ ਨਾ ਕਰੇ ਮੇਰੇ ਤੋਂ ਵੱਧ ਕੋਈ ਨਹੀਂ ਜਾਣਦਾ ਸੀ ਮਾਂ ਮੈਟਰ ਨਿੰਮੂ ਨੂੰ ਪੈਰ ਪੈਰ ਤੇ ਠੋਕਰਾਂ ਖਾਣੀਆਂ ਪੈ ਰਹੀਆਂ ਸਨ ਮਾਂ ਦੀ ਯਾਦ ਸੀਨੇ ਨਾਲ ਲਾਈ ਫਿਰਦੀ ਸੀ ਨਿੰਮੋ ਦੀ ਕਹਾਣੀ ਮੈਨੂੰ ਆਪਣੀ ਕਹਾਣੀ ਵਰਗੀ ਲੱਗ ਰਹੀ ਸੀ ਮੈਂ ਵੀ ਆਪਣੀ ਧੀ ਨੂੰ ਗਵਾ ਚੁੱਕੀ ਸੀ ਪਤਾ ਨਹੀਂ ਉਹ ਕਿੱਥੇ ਹੋਏਗੀ ਕਾਸ਼ ਮੇਰੀ ਧੀ ਵੀ ਨਿੰਮੋ ਵਰਗੀ ਸਿਆਣੀ ਹੁੰਦੀ ਮੈਨੂੰ ਛੱਡ ਕੇ ਨਾ ਜਾਂਦੀ ਨਿੰਮੋ ਦੀ ਕਹਾਣੀ ਪੜ੍ਹ ਕੇ ਮੇਰੇ ਜਜ਼ਬਾਤ ਵੀ ਧੁਖਣ ਲੱਗ ਪਏ ਸਨ ਸਬਰ ਟੁੱਟ ਰਿਹਾ ਸੀ ਉਛਲਦੀ ਹੋਈ ਅੰਜੂਆਂ ਦੀ ਕਟਾ ਰੱਜ ਕੇ ਵਰਪਈ ਸੀ ਧੰਵਾਦ ਚਲਦਾ